ਮੇਰੇ ਬੰਦੇ ਨਾਲ ਚੱਕਰ ਚਲਾ ਰਹੀ ਹੈ। ਆਪਣੇ ਬੰਦੇ ਨੂੰ ਡੱਕ, ਉਹ ਤੇ ਹੈ ਹੀ ਕਿਸੇ ਡੱਕ ਦਾ ਬੱਚਾ। ਕੋਈ ਤਵੀਜ਼ ਵਾਲਾ ਬਾਬਾ ਮਿਲ ਜਾਏ ਨਾ, ਐਸਾ ਦਮ ਕਰਾਉਂਗੇ ਕਿ ਉਹਨੂੰ ਸਾਰੇ ਭਰਾ ਨਜ਼ਰ ਆਉਣਗੇ, ਦੂਜੇ ਹੀ ਉਹਦਾ ਖਸਮ ਵੀ। ਤੂੰ ਫਿਕਰ ਨਾ ਕਰ, ਇੱਕ ਬਾਬਾ ਮੈਂ ਵੀ ਤਾੜ ਕੇ ਰੱਖਿਆ, ਫੂਕ ਮਾਰ ਕੇ ਤਾਣਾ ਕਰ ਦਿੰਦਾ ਈ। ਇੱਕ ਨਹੀਂ, ਮੈਂ ਦੋਵੇਂ ਲੱਟਾਂ ਭਜਾਣੀਆਂ ਨੇ, ਤਾਂ ਕਿ ਰੋਟੀ ਵੀ ਖਾਵੇ ਤੇ ਬੁਰਕੀ ਨੱਕ 'ਚ ਜਾਵੇ। ਕਦੋਂ ਜਾਣਾ ਈ? ਅੱਜ ਹੀ ਚੱਲ। ਕੱਲ ਦਾ ਕੀ ਭਰੋਸਾ, ਬਾਬਾ ਹੀ ਨਾ ਮਰ ਜਾਵੇ। ਮੇਨਾ ਪੰਗਾ ਲਿਆ ਏ, ਮੁੰਨ ਕੇ ਰੱਖ ਦਿਆਂਗੀ। ਇੱਕ ਵਾਰੀ ਬੰਦੇ ਨੂੰ ਤਾਂ ਸਮਝਾ ਕੇ ਦੇਖ ਲਾ। ਉਹ ਤੇ ਕੁੱਤੇ ਦੀ ਪੂੰਛ ਹੀ ਰਹਿਣੀ ਆ। ਤੂੰ ਬਸ ਇਹ ਦੱਸ, ਬਾਬਾ ਪੈਸੇ ਕਿੰਨੇ ਲੈਂਦਾ? 500। ਕੋਈ ਬਹੁਤੇ ਨਹੀਂ ਹੈਗੇ, 250 ਦੋ ਅੱਖਾਂ ਦਾ। ਬਲਕਿ ਮੈਂ ਤਾਂ ਕਹਿੰਦੀ ਹਾਂ 250 ਹੋਰ ਦੇ ਕੇ ਬੰਦਾ ਵੀ ਕਾਣਾ ਕਰਵਾ ਦੇਵਾਂ। ਠੀਕ ਆ ਨਾ? ਠੀਕ ਆ। ਤੂੰ ਚੱਲ, ਮੈਂ ਬੰਦੇ ਦੇ ਪੈਸੇ ਕੱਢ ਲਿਆਵਾਂ। ਅੱਬਾ ਇਹ ਨਹੀਂ ਆਪਣੇ ਘਰ ਜਾਏਗੀ, ਪਹਿਲੇ ਖੁਸਰੇ ਦੀ ਵੈਲਡਿੰਗ ਕਰੋ। 4 ਮਹੀਨਿਆਂ 'ਚ 40 ਵਾਰੀ ਇਹਨੇ ਧੱਕੇ ਦੇ ਕੇ ਇੱਥੇ ਘੱਲਿਆ। ਇਹ ਕੋਈ ਛਾਪਰ ਹੈ ਜਿਹਨੂੰ ਚੁੱਕ ਕੇ ਬਾਹਰ ਮਾਰ ਦਿੰਨਾ? ਵਾਹ ਜੀ ਵਾਹ, ਜਵਾਈ ਦੀ ਕੁੱਤੇ ਵਾਲੀ ਹੋ ਰਹੀ ਹੈ। ਹਾਏ ਪੁੱਤ, ਤੂੰ ਤੇ ਹਰ ਟਾਈਮ ਮੂੰਹ 'ਚ ਬੰਬ ਪਾਏ ਹੁੰਦੇ ਆ। ਕੋਈ ਬੰਦਾ ਬਾਂਦਰ ਵੇਖ ਕੇ ਮੂੰਹ ਪੁੱਟੀ ਦਾ, ਤੇਰਾ ਬਹਿਨੋਈ ਆ ਮੋਦੀ ਨਹੀਂ। ਦੇਖੋ ਭਾਈ ਸਾਹਿਬ, ਇਹੀ ਉਹਦੇ 'ਚ ਸੈੱਲ ਪਾਉਂਦੀ ਹੈ, ਉਹਦੀਆਂ ਘਰ ਜਾ ਕੇ ਲਾਈਟਾਂ ਬੱਲ ਪੈਂਦੀਆਂ। ਮੈਂ ਵੀ ਫਿਰ ਹੁਣ ਚੰਗੀ ਤਰ੍ਹਾਂ ਕੁੱਟ ਕੇ ਇੱਥੇ ਤੁਹਾਡੇ ਕੋਲ ਘੱਲ ਦਿੰਦਾ। ਐਡਾ ਤੈਨੂੰ ਸ਼ੌਕ ਹੈ ਨਾ ਕੁੱਟਣ ਦਾ, ਤੇ ਰੋੜੀ ਕੁੱਟਿਆ ਕਰ, ਬਸ ਕਰ। ਤੂੰ ਇਹ ਕੀ ਮੂੰਹ 'ਚ ਪਾ ਲੇਗਾ? ਵਾਹ ਜੀ ਵਾਹ, ਓਏ ਮੈਂ ਹੁਣੇ ਹੀ ਇਹਨੂੰ ਛਿੱਲ ਦੇਣਾ ਵਾ। ਓਏ, ਤੇਰੇ ਕੋਲੋਂ ਕੇਲਾ ਤੇ ਛਿੱਲਿਆ ਨਹੀਂ ਜਾਂਦਾ, ਛਿੱਲ ਦੇਣਾ ਏ। ਉਹ ਤੂੰ ਹੀ ਗੱਲ ਕਰ ਲਾ, ਪੁਰਾਣੇ ਵੈਸਪੇ ਦੀ ਸਟੱਪਣੀ ਹੁੰਦੀ ਆ। ਆਏ ਰੱਬਾ, ਇੱਕ ਧੀ ਮਗਰ ਦੂਜੀ ਧੀ ਕੋਲੋਂ ਜੋ ਕੁੱਤਾ ਖਾਣ ਡਿਆ, ਮਾਰਨੀਆਂ ਤਾਂ ਇਹਨੂੰ ਮਾਰ। ਕੀ ਮਰੇ ਰਬੜ ਦਾ ਕੁੱਕੜ ਹੁੰਦਾ, ਇਹਦੀਆਂ ਨੀ ਮੈਂ ਉਹਦੀਆਂ ਮੁੱਛਾਂ ਤੇ ਤਾਲਾ ਲਾਉਣਾ। ਰੋਜ਼ ਤੇਰੀ ਧੀ ਨੂੰ ਕੁੱਟ ਕੁੱਟ ਲਾਸ਼ਾਂ ਪਾ ਦਿੰਦਾ, ਤੂੰ ਮੂੰਹ 'ਚ ਲੈਚੀਆਂ ਪਾਈਆਂ ਵਾ। ਰੱਬਾ, ਗੱਲ ਸੁਣੋ ਹਾਈ ਸਾਹਿਬ। ਸੁਣਾ ਪੁੱਤਰ, ਜਿਹੜਾ ਲਤੀਫਾ ਸੁਣਾਣੇ। ਜੇ ਤੁਸੀਂ ਆਪਣੀ ਵੱਡੀ ਕੁੜੀ ਦਾ ਘਰ ਵਸਾਉਣਾ ਹੈ ਤੇ ਨਿੱਕੀ ਕੁੜੀ ਦੀ ਧੌਣ ਲਾ ਦਿਓ, ਜਾਂ ਇਹਦਾ ਵਿਆਹ ਕਰ ਦਿਓ, ਜਾਂ ਇਹਨੂੰ ਦੱਬ ਦਿਓ। ਤੂੰ ਇਹ ਕੀ ਕੀਤਾ ਅੱਬਾ? ਇਹੋ ਜਿਹੀ ਧੀ ਜੰਮਣ ਨਾਲੋਂ ਪਾਈਆ ਦਹੀਂ ਜਮਾ ਲੈਂਦਾ, ਬਹਿਣ ਤੈਨੂੰ ਕੀੜੇ। ਲੋ ਹਾਈ ਸਾਹਿਬ, ਮੈਨੂੰ ਕੀੜਾ ਕਹਿ ਗਈ ਹੈ। ਹਾਂ ਮੇਰਾ ਪੁੱਤ, ਜਿੱਦਾਂ ਤੇਰਾ ਬੰਦਾ ਕਵੇ ਉਂਝ ਨਾ ਕਰਿਆ ਕਰ। ਪੁੱਤ ਮੈਂ ਹੁਣ ਬੁੱਢਾ ਹੋ ਗਿਆ, ਨਾ ਹੁਣ ਮੈਂ ਕਮਾ ਸਕਦਾ, ਤੂੰ ਤਾਂ 6-6 ਰੋਟੀਆਂ ਇੱਕ ਟਾਈਮ ਖਾ ਜਾਂਦੀ। ਜਾ ਮੇਰਾ ਪੁੱਤ, ਬਾਂਦਰ ਨੂੰ ਗੁਜ਼ਾਰਾ ਤਾਂ ਕਰਨਾ ਪੈਣਾ। ਓ ਸੋਰੀ।